वाहिगुरु जी का खालसा, श्री वाहिगुरु जी की फतेह। हाँ जी, मैं हरकीत कौर, अपने चैनल पर स्वागत है। असी सारे ठीक ठाक हाँ जी, वाहिगुरु की कृपा नाल तुसीं भी सारे ठीक होवोंगे। अज दिन हैगा जी बुधवार 21 जून, तो जिहड़ा टाइम है वह बाद दोपहर दा 3 बज गए ने। तो अपने जीरी लाउंदे ने तुहानूं पता ही है, जीरी लाउण करके ना कम बहुत ही ज़्यादा खेत विच है, बहुत ही ज़्यादा घर विच है, क्योंकि लेबर की रोटी जाती है, तुहानूं पता ही है। अपने तो भैणां ने पुछा सी भी रोटी जाती है भैणों, अपने भी बहुत सारी भैणों ने कहा साडे नहीं जाती, साडे जाती है, कई थावें है ना बंद भी है रोटी, कई थावें जाती भी है रोटी, है ना। चलो जी कोई गल नहीं, पुन्न निकल जाता है ना, पर गर्मी च रोटी टुक बनाउणा औखा गा, है ना। सब्जी रोटी बहुत औखा बनाउणा गर्मी च, अपने घर का टब्बर दा नहीं बनता। चलो अपना फिर कम अपन बनाउणा भी पैंदा मजबूरी च, कम करके फिर आ गंढे चक लिया उधरले दरवाजे चो, इधरले दरवाजे च गंढे लिया चक, उधर ना बस सड़ नाल कुछ नीवा दरवाजा मीह नाल पानी आ जाता, इतने कुछ हवा इतने पखा चलता रहता, क्योंकि पखिया तो बिना गंढे नहीं बचते। अज आप घीआ कद्दू बनावे, तो कद्दू बनावे घीआ आप दुध वाला, तो बीबी ने कट दिती है सब्जी, तो मसाला तैयार कर दूंगी। तो बस मैं हूँ चाह बनाई सी, चाह वाले भांडे माँ जी, तो होर काम कर लूँगी जेडे करने वाले ने। बीबी का काम है सब्जी कट्टना, मेरा काम है सब्जी बनाना, ठीक है जी। चुल्हे ते बनाउणे आ सब्जी भी हाथ ने जी बनावांगे, क्योंकि धुप्प है। अंब लैते सी कल अचार वाले, ते उस भाई तो कटवा ले सी, जिहड़ा भाई वेचण आया सी उसने कट दित्ते सीगे, ते रात फिर उन्हां नूं कल 5 बजे लैते सी अंब, रात नूं ला के रख दित्ता सीगा, ते सवेरे लूण वाला पानी कढ दिता, धोता नहीं आई, निचोड़ दिता बोटी च, पा बोटी च साबे च चुन्नी बसा के, तो सवेर के हुण सांझ सुक रहे ने अंब, तो आपने पाउणा अंब का चार। पर गर्मी आ, बाहर निकलण जी नहीं करता, गर्मी आ तौबा तौबा, कम भी तौबा तौबा, गर्मी भी तौबा तौबा, ठीक है जी। तो जिंदर मैं तो ए ख्याल आता गा भी जड़ेगा भैन जड़े इलाके जे पिंड रोटी टुकनी है, उन्होंने हम भैन तो पता नहीं लगता होना भी छे खेत जीरी लगती है जा, है ना। अच्छे पर जीरी कहने बहुत सारे मूंजी कह देते हैं, बहुत सारे झोना कह देते हैं, असं पर जीरी ही कहने गे, तो अड्डो अड्डो इलाक हिसाब न बोली है, पर असं कद्दू कद्दू ही कहने, तो भैनों कह देंगे तुम कद्दू क्यों कहने, घीआ कद्दू कहने भी साढ़े संगरूर जिले तो कद्दू ही कहा जाता। बाकी सर आप अपने एरिए का हिसाब होंगे जी बोली का, है ना। तो जो अपन सारा मझा ना करना पैंता, खेत की लेबर की रुट टुक करना पैंता, दोपहरे सानू 12:30 बज गए, तो एक दो घर लेबर है जी, दो घर की सांझी हुई है, चाचा जी के जिन्ना क चाचा जी के वो लेबर वाले है 18-19 जने, जिन्ना क वाहन तैयार चाचा जी के होंगे उन्होंने ला देंगे ने, फिर अपने आ जाते हैं, इस करके रोटी भी कट्ठी बनती हैगी, तो रोटी भी कट्ठी बनती है। मासी के चूल्हे की बना ली सवेरे रोटी, क्योंकि वीडियो नहीं बनी, कम भज दौड़ सवेरे देखा सवेरे जो टाइम लग्या फिर वीडियो शेयर करा। मासी की चूल्हे की बनाई सी रोटी, तो बाकी सर साढ़े दोनों घर की खेती सांझी होने करके जिमें असी इधर एक रोटी बना लें, तो राज फिर चाह पानी बना देती है, जे उधर रोटी बनती है तो मैं चाह पानी तो सब्जी बना देने, क्योंकि सारा दिन इस तरह काम ठीक नहीं आते हैं, है ना जी। कल जने तो ही हुलिया बोली बिगड़ जाना कह रहे होंगे ने, कली भैन कोई हाथ बस नहीं होंगे लेबर का काम, तो इस तरह फिर हम बंड चुंड के सारी कर लैने, सानू ए नहीं है भी साढ़े जीरी लग गई जब भी मासी रहेगी तो फिर बीबी मासी नाल रोटी लहा आँदी है, इस तरह रल मिल के काम हो जाता। आप है ना जी चार दिन वाली जिंद हैगी आप हंस के बता ली है आंढ गुआढ़ नाल, तो बैर तो करो मर्जी पा ला जी, बैर तो पाना सौखा ही है, तो जोड़ा प्यार है बहुत औखा महंगा मिलता है, तो बैर तो करो माड़ी जी गल से पा लो नहीं पै जाना, है ना जी, ठीक है जी। बाकी सिरे सानू इन्ना प्यार कर दियो, जे वीडियो ना पाइए साड़ा तुसी ऐ कह दो दीदी वीडियो नहीं आई, थोड़ी वीडियो की उड़ीक सी, थोड़ा धन्यवाद जी, है ना। वीडियो देख दियो, चैनल नू सबसक्राइब करया होया, जिन्हें नहीं किया चैनल सबसक्राइब जरूर कर लिया करो जी, वीडियो लाइक कर दियो,
ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਡੇ ਹੌਂਸਲਾ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਸਾਡਾ ਹੌਂਸਲਾ ਵੱਧਦਾ ਅਤੇ ਹੌਂਸਲੇ ਨਾਲ ਕਹਿੰਦਾ ਸਾਡਾ ਮਨ ਕਰਦਾ ਵੀ ਅੱਜ ਅਸੀਂ ਵੀਡੀਓ ਬਣਾਈਏ ਅਤੇ ਭੈਣਾਂ ਵੀਰ ਕਹਿਣਗੇ ਵੀ ਅੱਜ ਭੈਣ ਭੈਣ ਦੀ ਵੀਡੀਓ ਨਹੀਂ ਆਈ ਹੈ ਨਾ। ਤੁਹਾਡਾ ਧੰਨਵਾਦ ਜੀ। ਚਲੋ ਜੀ ਆਪਾਂ ਮਿਲਦੇ ਹਾਂ ਬਾਅਦ ਵਿੱਚ, ਮੈਂ ਇੱਕ ਦੋ ਕੰਮ ਕਰ ਲਾਂ ਫਿਰ ਗੱਲ ਕਰ। ਲਓ ਜੀ ਆਪਣੇ ਅੰਬ ਨੇ ਸੁੱਕ ਗਏ ਨੇਗੇ, ਸਾਂ 'ਚ ਸੁਕਾਏ ਨੇ ਇਹ ਵੀ, ਹੱਥਾਂ ਜੇ ਪਾਵਾਂਗੇ ਚਾਰ ਵਜੇ ਧੁੱਪ ਆਏਗੀ। ਤੇਰੇ ਪਾਉਣ ਲਈ ਆਪਾਂ ਹੈ ਨਾ ਭਾਂਡਾ ਵਿਹਲਾ ਕਰਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ। ਆਹ ਤਾਂ ਹੈਗਾ ਜੀ ਪਿਛਲੇ ਸਾਲ ਵਾਲਾ ਨਿੰਬੂ ਅਤੇ ਆਹ ਹੈਗਾ ਜੀ ਦੇਖੋ ਗੁਲਾਬ ਜਾਮਣ ਵਰਗਾ ਨਿੰਬੂ। ਇਹ ਹੈਗਾ ਅੱਜ ਤੋਂ 3 ਸਾਲ ਪਹਿਲਾਂ ਦਾ, ਇੱਕ ਜੇ ਤੁਹਾਨੂੰ ਦਿਖਾਈਏ 4 ਸਾਲ ਪਹਿਲਾਂ ਦਾ। ਇੱਕ ਐਵੇਂ ਦੀ ਬਾਲਟੀ ਉਹ ਉੱਪਰ ਪਈ ਆ ਕਾਣਸ 'ਤੇ ਅਤੇ ਨਿੰਬੂ ਦੇਖੋ ਆਹ ਪਿਛਲੇ ਸਾਲ ਕਾਲਾ ਕਾਲਾ ਨਿੰਬੂ ਅਤੇ ਇਹਨੂੰ ਨਾ ਆਪਾਂ ਆਹ ਪੀਪੇ ਦੇ ਵਿੱਚ ਚਾਰ ਪਾਵਾਂਗੇ। ਇਹ ਆਪਾਂ ਵਿਹਲਾ ਕਰ ਲਿਆ ਗੁਲਾਬ ਜਾਮਣਾਂ ਨੇ ਸੁੱਕਾ ਸੁੱਕਾ, ਥੋੜ੍ਹਾ ਜਿਹਾ ਪਾਣੀ ਸੀ ਇਹ 'ਚ, ਥੱਲੇ ਜੇ ਰਹਿ ਗਿਆ ਸੀ ਉਹ ਵੀ। ਤੁਹਾਨੂੰ ਦਿਖਾਉਣੀ ਆ ਮੈਂ ਉਹਦਾ ਉਹਲਾ ਹੋ ਗਿਆ ਦੇਖੋ, ਜਿਵੇਂ ਆਪਾਂ ਰਸ 'ਚੋਂ ਗੁਲਾਬ ਜਾਮਣਾ ਕੱਢਦੇ ਹੁੰਦੇ ਚਾਰ। ਇਹ ਕਾਗਜ਼ੀ ਨਿੰਬੂ ਨਹੀਂ ਆ ਰਿਹਾ ਇੱਧਰੋਂ ਨਾ, ਥੋੜ੍ਹਾ ਜਿਹਾ ਪਾਣੀ ਸੀ ਵਿੱਚ ਸੁੱਕਾ ਸੁੱਕਾ ਵਿੱਚੋਂ। ਇਹ ਨਾ ਆਪਾਂ ਧੋ ਕੇ ਪੀਪੀ ਇਹੀ ਇਹ 'ਚ ਆਪਾਂ ਨਿੰਬੂ ਦਾ ਚਾਰ ਪਾਵਾਂਗੇ, ਕਿਉਂਕਿ ਬਾਹਲੇ ਭਾਂਡਿਆਂ 'ਚ ਹੋਇਆ ਪਿਆ ਸੀ, ਮੈਂ ਚਲ ਇੱਕ ਭਾਂਡੇ 'ਚ ਹੀ ਕੱਢ ਦਾਂ ਆਪਾਂ ਚਾਰ। ਦੇਖੋ ਹੈਗੇ ਨੇ ਇੱਕ ਜਮਾਂ ਤਰ੍ਹਾਂ ਦੀ ਗੁਲਾਬ ਜਾਮਣ, ਇੱਕ ਤੀ ਪਾਉਂਦੇ ਨਹੀਂ ਹੈਗੇ, ਵਾਧੂ ਚਾਰ ਪਿਆ ਆਪਣੇ ਨਿੰਬੂ ਦਾ। 10 ਕਿਲੋ ਇਹ ਹੋ ਗਿਆ, 10 ਕਿਲੋ ਇੱਕ ਐਡੀ ਬਾਲਟੀ ਜਮਾਂ ਭਰੀ ਪਈ ਆ। ਤਾਂ ਦਿਖਾਈ ਗੁਰਮਨ ਤਾਂ ਕਾਣਸ 'ਤੇ ਦਿਖਾ ਦੇ ਪੁੱਤ, ਗਰਮੀ ਹੈ ਗਰਮੀ ਹੈ ਕਹਿੰਦੀ, ਇੱਕ ਐਡੀ ਵੱਡੀ ਬਾਲਟੀ ਭਰੀ ਪਈ ਹੈ ਤਾਂ ਹਾਂ। ਦੇਖੋ ਖਿਲੇ ਖਿਲੇ ਨਿੰਬੂ ਇਹ ਨਾ ਜੀ, ਆਪਾਂ ਛੇਤੀ ਚਾਰ ਪਾਉਣਾ ਹੋਵੇ ਆਪਾਂ ਨੂੰ ਬੱਚੇ ਕਾਲਾ ਨਿੰਬੂ ਪਸੰਦ ਜ਼ਿਆਦਾ ਕਰਦੇ ਨੇਗੇ। ਲਓ ਜੀ ਐਕਤੀ ਆਪਾਂ ਪਾਉਂਦੇ ਨਹੀਂ ਹੈਗੇ ਨਿੰਬੂ ਦਾ ਚਾਰ ਪਿਆ ਹੈਗਾ, 20 ਕਿਲੋ ਵਾਂਗੂ ਚਾਰ ਨਿੰਬੂ ਦਾ ਇਹ ਆਪਾਂ ਧੋ ਲਾਣੇ। ਮੇਰਾ ਢੱਕਣ ਇੱਥੇ ਧਰਤਾ, ਮੈਂ ਕਿੱਥੇ ਧਰਤਾ ਤੇਰੇ ਢੱਕਣ ਢੱਕਣ ਕਿੱਥੇ ਧਰ ਗਈ ਨਾ ਮੈਂ ਹੋ ਪਈ ਹੁੰਜੇ ਚ ਬਾਲਟੀ ਚਾਰ ਵਾਲੀ ਆਪਣੀ ਢੱਕਣ ਕਿੱਥੇ ਧਰ ਗਈ ਗੁਰਮਨ ਮੈਂ, ਕਮਾਲ ਦੀ ਗੱਲ ਹੋ ਗਈ। ਬਸ ਇਹਦੇ ਵਿੱਚ ਪਾ ਲਾਂਗੇ ਘੋਟਣੇ ਨਾਲ ਦੱਬ ਦੱਬ ਕੇ। ਹਾਂ ਧੋਊਂਗੀ ਤੇਰਾ ਧੋਣੀ ਆ ਮੈਂ। ਇਹ ਕੰਮ ਕਰਦੇ ਕਰਦੇ ਸੁੱਕ ਜੂ, ਨਹੀਂ ਤਾਂ ਮੈਂ ਭਾਂਡੇ ਚਿਣ ਦੂ ਖਾਣ ਤੇ, ਮੈਂ ਮੱਝਾਂ ਮੁੱਝਾਂ ਬੰਨ ਦੂ ਇੰਨੇ ਸੁੱਕ ਜੂਗਾ। ਇਹ ਜੇ ਨਿੰਬੂ ਵਾਲੇ ਚਾਰ 'ਚ ਪਾਪਾ ਰਸ ਨਾ ਰਿੜਕਣੇ 'ਚ ਚਾਰ ਪਾ ਲਿਆ, ਚਾਰ ਤਾਂ ਜੇ ਆਪਾਂ ਰਿੜਕਣੇ 'ਚ ਪਾਉਣਾ ਹੋਵੇ ਪਹਿਲਾਂ ਆਪਾਂ ਨੂੰ ਰਿੜਕਣੇ 'ਚ ਪਾਣੀ ਪੂਣੀ ਪਾਉਣਾ ਪੈਂਦਾ। ਸਾਡਾ ਜਿਹੜਾ ਚਾਰ ਜਿਹੜਾ ਕਾਲਾ ਹੋ ਗਿਆ ਸੀਗਾ, ਖਰਾਬ ਨਹੀਂ ਸੀ ਹੋਇਆ ਕਾਲਾ ਹੋ ਗਿਆ ਸੀ, ਜਾਣੀ ਕਿ ਜਿਹੜਾ ਆਪਾਂ ਤੇਲ ਪਾਇਆ ਸੀਗਾ ਨਾ ਉਹ ਤੇਲ ਸਾਰਾ ਰਿੜਕਣੇ ਨਹੀਂ ਸੋਕ ਲਿਆ। ਉਹ ਕਾਲਾ ਚਾਰ ਦੇਖਣ ਨੂੰ ਵਧੀਆ ਨਹੀਂ ਲੱਗਦਾ, ਪੀਲਾ ਚਾਰ ਹੀ ਸੋਹਣਾ ਲੱਗਦਾ। ਦਰਦ ਪੈ ਜਾਂਦੀ ਹੈਗੀ, ਹਜੇ ਮੈਂ ਕੱਲ੍ਹ ਹੀ ਕਾਣਸ ਸਾਫ ਕਰਕੇ ਮੈਂ ਉੱਪਰਲੀ ਕੱਲ੍ਹ ਕਾਣਸ ਸਾਫ ਕਰੀ ਸੀ, ਮੈਂ ਡੱਬਿਆਂ 'ਤੇ ਕੱਪੜਾ ਮਾਰਤਾ ਸੀ
ਚਾਰ ਚੂਰ ਵਾਲ ਪੀਪਾ ਤੇ ਆਪਾਂ ਲਾ ਹੀ ਲਿਆ ਅੱਜ ਚਾਰ ਐਂ ਕਿਨੇ ਉੱਪਰ ਚਾਰ ਪਾਉਂਦੇ ਨੇ ਕੁਸਨਾ ਸੀ ਅਮਰਤ ਕੋਲ ਬਾਗ ਦੀ ਉਹ ਕਹੀ ਸਾਡੇ ਨਿੰਬੂ ਦਾ ਚਾਰ ਬਾਲਾ ਪਿਆ ਕੁਛ ਹੋਣੇ ਜੇ ਤਾਂ ਚਾਰ ਪੰਜ ਕਿਲੋ ਨਿੰਬੂ ਚਾਰ ਨਿੰਬੂ ਦਾ ਚਾਰ ਕਹੀ ਛੋਟ ਤੇ ਖੇਤੀ ਪੱਤੀ ਵਿੱਚ ਹੀ ਲਾਉਂਗੀ ਮੈਂ ਇਸ ਤਰ੍ਹਾਂ ਉਹਨੇ ਫੜਾ ਤਾ ਲੇਬਰ ਤਾਂ ਫਿਰ ਨਹੀਂ ਚਾਰ ਚੂਰ ਹੋ ਗਏ ਸਭ ਦੀ ਸੂਜੀ ਹੈ ਖਾਸ ਹੀ ਹੋ ਗਈ ਉਹਦੀ ਲੱਗ ਜਾਂਦੀ ਹੈ ਹੈਂ ਇਹ ਤੜਕੇ ਧੋਤਾ ਤਾਂ ਧੋਤੀ ਤਾਂ ਹੈਗੀ ਬਈ ਆਟਾ ਨਹੀਂ ਗੁੰਨੇ ਹਾਂ ਦੁਪਹਿਰੇ ਰੋਟੀ ਪਕਾਈ ਸੀ ਤਾਂ ਧਰ ਦੇ ਪਾਣੀ ਪਾ ਕੇ ਮੈਂ ਧੋਵਾਂਗੀ ਇਹ ਤਾਂ ਮੈਂ ਧੋ ਲੂੰ ਪੋਲਾ ਹੋ ਜੂ ਆਟਾ ਹਾਂ ਤਾਂ ਦੁਪਹਿਰੇ ਰੋਟੀ ਪੱਕੀ ਤੋਂ ਜਾ ਰਹੀ ਹਾਂ ਤੇ ਤਾਂ ਕਰਕੇ ਧੋਤੀ ਲੋ ਜੀ ਆਪਾਂ ਡੱਬਾ ਧੋਤਾ ਗਿਆ ਆਪਾਂ ਬਾਅਦ ਚ ਮਿਲਦੇ ਹਾਂ ਪ੍ਰਾਂਤ ਦੇ ਵਿੱਚ ਪਾ ਲਏ ਨੇ ਅੰਬ ਇਹਦੇ ਵਿੱਚ ਇੱਕ ਕੌਲਾ ਆਪਾਂ ਪਾ ਲਿਆ ਖੰਡ ਦਾ ਕੌਲਾ ਹੋਰ ਲਿਆ ਹਾਂ ਨਾਲ ਗੋੜ ਲਿਆ ਗੋੜ ਤਾਂ ਪੂਰਾ ਹੋਣਾ ਰਹਿ ਥੋੜਾ ਪਾਉ ਥੱਲੇ ਨਹੀਂ ਆਪਾਂ ਨੂੰ ਪਾਉ ਗੋੜ ਨਾਲ ਕਾਲਾ ਹੋ ਜਾਊ ਤੇ ਸ਼ਬਦ ਆਜ ਪਾਵਾਂਗੇ ਖੰਡ ਕਾਲੀ ਪਾ ਦੇ ਇੰਨੇ ਕੁ ਪਾਣਾ ਮਿੱਤ ਖੰਡ ਤਾਂ ਪਾ ਦੇ ਹੋਰ ਪਾਉ ਪੁੱਤ ਲੋ ਜੀ ਦੋ ਕੌਲੇ ਖੰਡ ਦੇ ਪਾ ਦਿੱਤੇ ਨੇ ਬਹੁਤ ਨੇ ਮਿਰਚਾਂ ਖੰਡ ਤੇ ਮੱਖੀ ਵੀ ਆ ਗਈ ਹੈ ਹੈ ਮਿਰਚਾਂ ਆ ਤਾਂ ਹੋਰ ਪਾ ਲਾ ਮਿਰਚ ਹੁਣ ਮਿਰਚ ਨਾਲ ਤਾਂ ਮੈਂ ਖਰਾਬ ਨਹੀਂ ਹੁੰਦਾ ਚਾਰ ਮਿਰਚ ਬਸ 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 ਲੂਣ ਥੋੜਾ ਜਿਹਾ ਪਾ ਦੇ ਲੋ ਜੀ ਲੂਣ ਆਪਾਂ ਭਿਉਂਤਾ ਸੀ ਅੱਧੀ ਥੈਲੀ ਪਹਿਲਾਂ ਪਾ ਦਿੱਤੀ ਸੀ ਬਸ ਤੇ ਇਹ ਆਪਣੇ ਹਿਸਾਬ ਨਾਲ ਪਾਉਣਾ ਹਲਦੀ ਕਲਰ ਕੰਨੀਓ ਵੀ ਕਲਰ ਸੋਹਣਾ ਹੋ ਜੂ ਇਹਦਾ ਤੇ ਕਲੌਂਜੀ ਮੇਥੇ ਸੌਂਫ ਇਹ ਆਪਣੇ 10 ਕਿਲੋ ਅੰਬ ਸੀਗੇ ਸਾਰਾ ਕੁਝ ਪੈ ਗਿਆ ਹਾਂ ਤੇਲ ਰਹਿ ਗਿਆ ਰਲਾ ਰਹੇ ਫਿਰ ਪਾਵਾਂਗੇ ਤੇਲ ਤੇ 10 ਕਿਲੋ ਅੰਬ ਸੀ 2 ਕਿਲੋ ਉਹਦੇ ਵਿੱਚ ਚਲ ਕੂੜਾ ਵਾੜਾ ਨਿਕਲਿਆ ਫਿਰ ਉਹ ਗਿਟਕਾਂ ਜੀਆਂ ਕੂੜਾ ਤੇ ਪਾਜੀ ਤੇਲ ਬਾਕੀ ਆ ਸਮਾਨ ਪੈ ਗਿਆ ਤੇ ਹੁਣ ਆਪਾਂ ਪਾ ਦਾਂਗੇ ਤੇਲ ਤੇਲ ਆਪਾਂ ਘਰ ਦਾ ਆਪਣੇ ਖੁੱਲ੍ਹਾ ਜਿਹਾ ਹੀ ਪਾਵਾਂਗੇ ਕਿਉਂਕਿ ਤੇਲ ਨਾਲ ਅਚਾਰ ਖਰਾਬ ਨਹੀਂ ਹੁੰਦਾ ਜਿਹੜੀਆਂ ਭੈਣਾਂ ਕੁਛ ਉੱਲੀ ਵਾਲੀ ਪੁੜੀ ਜੀ ਪਾਉਂਦੀ ਨੇ ਉੱਲੀ ਤੋਂ ਵੀ ਉੱਲੀ ਨਾਲ ਲੱਗੇ ਅਸੀਂ ਕਦੇ ਉਹ ਪਾਈ ਨਹੀਂ ਹੈਗੀ ਅਸੀਂ ਤਾਂ ਐਵੇਂ ਹੀ ਪਾਉਣੇ ਹੁੰਦੇ ਹਾਂ ਅਤੇ ਕਿਤੇ ਸਾਡੇ ਭੈਣਾਂ ਸਾਡੀ ਰੀਸ ਨਾਲ ਨਾ ਰਿੜਕਣੇ 'ਚ ਨਾ ਅਚਾਰ ਪਾ ਲਿਆ ਪਿਛਲੇ ਚਾਰ ਅਸੀਂ ਰਿੜਕਣੇ 'ਚ ਅਚਾਰ ਪਾ ਲਿਆ ਸੀ ਉਹ ਕਾਲਾ ਹੋ ਗਿਆ ਸੀਗਾ ਖਰਾਬ ਤਾਂ ਨਹੀਂ ਹੋਇਆ ਕਾਲਾ ਹੋ ਗਿਆ ਸੀ ਕਿਉਂਕਿ ਜਿਹੜਾ ਆਪਾਂ ਤੇਲ ਪਾਇਆ ਸੀ ਸਾਰਾ ਰਿੜਕਣੇ ਸੋਕ ਲਿਆ ਅਤੇ ਇਸ ਕਰਕੇ ਆਪਾਂ ਗੇਲਣ 'ਚ ਪਾਵਾਂਗੇ ਅਚਾਰ ਪਰ ਵਾਲਾ ਕੰਮ ਤਾਂ ਆਪਣਾ ਵਧੀਆ ਨਹੀਂ ਸੀਗਾ ਅਸੀਂ ਆਏ ਸਾਰਾ ਹੀ ਗੇਲਣ 'ਚ ਹੀ ਪਾਉਂਦੇ ਲਓ ਵੀ ਪਾ ਦੇ ਵਿੱਚ ਹੀ ਰਲ ਜੂ ਹੁਣ ਰਲ ਜੂ ਵਿੱਚ ਤੇਲ ਥੋੜ੍ਹਾ ਹੋਊ ਨਾ ਕੋਈ ਤੇਲ ਪਾ ਲਾਂਗੇ ਤਾਂ ਉੱਤੇ ਪਾ ਦਾਂਗੇ ਜਿਹੜਾ ਚਾਰ ਅੰਬ ਦਾ ਨਾ ਉਹ ਨਾ ਤੇਲ ਨਾਲ ਹੀ ਵਧੀਆ ਬਣਦਾ ਚੰਗੀ ਤਰ੍ਹਾਂ ਆਪਾਂ ਚਾਰ ਨੂੰ ਮਿਕਸ ਕਰ ਲਾਂਗੇ ਤੇ ਸਾਰੇ ਜਿਹੜਾ ਸਮਾਨ ਉਹ ਪਾ ਲਵਾਂਗੇ ਤੇ ਥੋੜ੍ਹਾ ਜਿਹਾ ਨਾ ਪ੍ਰਾਂਤ ਆਪਣੀ ਛੋਟੀ ਬੀਬੀ ਨੇ ਕਹਿੰਦੇ ਕਹਿੰਦੇ ਵੱਧ ਪਾ ਲਏ ਮੈਂ ਤਾਂ ਅੱਡ ਕਢਾ ਲਏ ਸੀ ਕਹਿੰਦੇ ਰਲ ਜਾਣਗੇ ਲਓ ਜੀ ਗੇਲਣ ਦੇ ਵਿੱਚ ਪੈ ਗਿਆ ਪਏ ਜੂ ਹੁਣ ਵੀ ਗੇਲਣ ਤਾਂ ਓਨਾ ਹੀ ਸਮਾਨ ਹੋ ਜਾਂਦਾ ਓਨੇ ਅੰਬ ਹੋ ਜਾਂਦੇ ਕਿੰਨਾ ਹੋ ਤੇਲ ਪੈ ਗਿਆ ਕਿਲੋ ਮੰਗੂ ਤਾਂ ਪੈ ਗਿਆ ਤੇਲ ਹਨਾ ਬੇਬੀ ਤੇਲ ਹੋਰ ਪਾਉਗੀ ਤੇਲ ਤਾਂ ਹੋਰ ਵੀ ਪਊਗਾ ਹਜੇ ਕਿਲੋ ਤੋਂ ਵੱਧ ਵੇਚ ਸਕ ਪਏ ਹੋਵੇ ਆਹ ਥੱਲੇ ਪ੍ਰਾਂਤ ਤੇ ਖਾਸ ਹੈਗਾ ਉੱਤੇ ਪਾ ਦਾਂਗੇ ਹੁਣ ਚਿੱਟੇ ਬੱਚੇ ਗਰਾਈ ਟਾਲਤਾ ਸੀ ਮੈਂ ਤਾਂ ਹੁਣ ਲੂਣ ਪਊਗਾ ਹੋਰ ਮਾੜਾ ਜਿਹਾ ਪਾਉਣਾ ਪਾ ਦੇ ਖੰਡ ਤੇ ਲੂਣ ਥੋੜਾ
अंब अपने रला लेने तो आप अपना समान सामभ देंगे बीबी डब्बे पा देगी तो इस तरह है ना सौखे तरीके अचार पाया गा आप कोई बड़ा लम्ब चढ़ाव है नहीं। चलो जी आप करते हैं वीडियो एंड मिलेंगे कल नू किसी नवी वीडियो नाल। अज की वीडियो च इन्ना ही। वाहेगुरू जी का खालसा श्री वाहेगुरू जी की फतेह।